ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। WEF ਦੀ ਸਾਲਾਨਾ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਦਾਵੋਸ ਪਹੁੰਚੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ। ਸਵਿਟਜ਼ਰਲੈਂਡ ਨੇ ਯੂਕਰੇਨ ਦੇ ਲਈ ਸ਼ਾਂਤੀ ਸੰਮੇਲਨ ਦੀ ਰੱਖੀ ਤਜਵੀਜ਼। ਫਰਾਂਸ ਦੇ ਰਾਸ਼ਟਰਪਤੀ ਨੇ ਯੂਕਰੇਨ ਨੂੰ ਕਰੂਜ਼ ਮਿਜ਼ਾਈਲਾਂ ਅਤੇ ਬੰਬਾਂ ਦੀ ਸਪਲਾਈ ਕਰਨ ਦਾ ਕੀਤਾ ਐਲਾਨ। ਮੈਕਰੋਨ ਨੇ ਕਿਹਾ ਹੈ ਕਿ ਰੂਸ ਦੀ ਜਿੱਤ ਦੇ ਨਾਲ ਵਿਸ਼ਵ ਵਿਵਸਥਾ ਹੋਵੇਗੀ ਕਮਜ਼ੋਰ। ਜਲਵਾਯੂ ਤਬਦੀਲੀ ਦੇ ਮਾੜੇ ਪ੍ਰਭਾਵਾਂ ਉੱਤੇ WEF ਨੇ ਜਾਰੀ ਕੀਤੀ ਰਿਪੋਰਟ। ਕਿਹਾ 2050 ਤੱਕ 1 ਕਰੋੜ 45 ਲੱਖ ਲੋਕ ਗਵਾ ਸਕਦੇ ਹਨ ਆਪਣੀ ਜਾਨ। ਆਪਣੇ ਹੀ ਦੇਸ਼ ਦੀ ਸੰਸਦ ਵਿੱਚ ਘਿਰੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਕਰਨਾ ਪਿਆ ਬਗਾਵਤ ਦਾ ਸਾਹਮਣਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਦੇ ਸਵਿਟਜ਼ਰਲੈਂਡ ਦੌਰੇ ਦੇ ਦੌਰਾਨ ਸਵਿਸ ਰਾਸ਼ਟਰਪਤੀ ਵਿਓਲਾ ਐਮਹਰਡ ਨੇ ਰੂਸ ਅਤੇ ਯੂਕਰੇਨ ਦੇ ਵਿਚਾਲੇ ਜਾਰੀ ਜੰਗ ਨੂੰ ਖਤਮ ਕਰਨ ਦੇ ਲਈ ਇੱਕ ਸ਼ਾਂਤੀ ਸੰਮੇਲਨ ਦੀ ਤਜਵੀਜ਼ ਰੱਖੀ ਹੈ। ਸਵਿਟਜ਼ਰਲੈਂਡ ਦੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਕਿਹਾ ਹੈ ਕਿ ਉਹ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਹਰਾਉਣ ਦੇ ਲਈ ਕੌਮਾਂਤਰੀ ਭਾਈਚਾਰੇ ਤੋਂ ਸਮਰਥਨ ਮੰਗਦੇ ਨੇ। ਉਹਨਾਂ ਕਿਹਾ ਹੈ ਕਿ ਸ਼ਾਂਤੀ ਦੀ ਜਿੱਤ ਹੋਣੀ ਚਾਹੀਦੀ ਹੈ। ਜ਼ੈਲੈਂਸਕੀ ਨੇ ਦਾਵੋਸ ਦੇ ਵਿੱਚ ਦੁਨੀਆ ਦੇ ਕਈ ਆਗੂਆਂ ਦੇ ਨਾਲ ਮੁਲਾਕਾਤਾਂ ਵੀ ਕੀਤੀਆਂ ਹਨ। ਯੂਕਰੇਨ ਦੇ ਵਿੱਚ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਨਿਗਰਾਨੀ ਮਿਸ਼ਨ ਨੇ ਮੰਗਲਵਾਰ ਨੂੰ ਜਾਰੀ ਕੀਤੀ ਇੱਕ ਨਵੀਂ ਰਿਪੋਰਟ ਵਿੱਚ ਕਿਹਾ ਹੈ ਕਿ ਰੂਸੀ ਹਮਲਿਆਂ ਦੀ ਸੰਘਣੀ ਲਹਿਰ ਦੇ ਵਿੱਚ ਹਾਲ ਹੀ ਦੇ ਦਿਨਾਂ ਵਿੱਚ ਦੇਸ਼ ਦੇ ਅੰਦਰ ਨਾਗਰਿਕਾਂ ਦੀ ਮੌਤ ਦੀ ਗਿਣਤੀ ਵਿੱਚ ਵਾਧਾ ਦਰਜ ਕੀਤਾ ਗਿਆ ਹੈ। 29 ਦਸੰਬਰ ਤੋਂ 8 ਜਨਵਰੀ ਦਰਮਿਆਨ ਸਿਰਫ 10 ਦਿਨਾਂ ਦੀ ਮਿਆਦ ਵਿੱਚ ਡਰੋਨ ਅਤੇ ਮਿਜ਼ਾਈਲ ਹਮਲਿਆਂ ਵਿੱਚ ਦੇਸ਼ ਭਰ ਦੇ ਅੰਦਰ ਸੈਂਕੜੇ ਲੋਕ ਮਾਰੇ ਗਏ ਜਾਂ ਜ਼ਖਮੀ ਹੋਏ ਨੇ। ਨਿਗਰਾਨੀ ਮਿਸ਼ਨ ਦੇ ਮੁਖੀ ਡੈਨੀਅਲ ਬੇਲ ਨੇ ਕਿਹਾ ਹੈ ਕਿ 2023 ਦੇ ਵਿੱਚ ਨਾਗਰਿਕਾਂ ਦੀ ਮੌਤ ਦੀ ਗਿਣਤੀ ਵਿੱਚ ਲਗਾਤਾਰ ਗਿਰਾਵਟ ਆ ਰਹੀ ਸੀ, ਪਰ ਦਸੰਬਰ ਦੇ ਅਖੀਰ ਦੇ ਵਿੱਚ ਅਤੇ ਜਨਵਰੀ ਦੇ ਸ਼ੁਰੂ ਵਿੱਚ ਲਗਾਤਾਰ ਹੋਏ ਹਮਲਿਆਂ ਕਾਰਨ ਸਥਿਤੀ ਬਹੁਤ ਜ਼ਿਆਦਾ ਵਿਗੜ ਗਈ ਹੈ। ਦੇਸ਼ ਦੇ ਵਿੱਚ ਨਿਗਰਾਨੀ ਮਿਸ਼ਨ ਨੇ ਪੁਸ਼ਟੀ ਕੀਤੀ ਹੈ ਕਿ ਦਸੰਬਰ 2023 ਦੇ ਵਿੱਚ ਘੱਟੋ-ਘੱਟ 592 ਨਾਗਰਿਕਾਂ ਦੀ ਮੌਤ ਹੋਈ ਸੀ, ਜੋ ਨਵੰਬਰ ਦੇ ਮੁਕਾਬਲੇ 26.5% ਵੱਧ ਹੈ। ਹਾਲਾਂਕਿ ਅਸਲ ਗਿਣਤੀ ਇਸ ਤੋਂ ਵੱਧ ਹੋਣ ਦਾ ਖਦਸ਼ਾ ਹੈ, ਕਿਉਂਕਿ ਕੁਝ ਜਾਨੀ ਨੁਕਸਾਨ ਬਾਰੇ ਤੱਥਾਂ ਦੀ ਪੁਸ਼ਟੀ ਹੋਣੀ ਬਾਕੀ ਹੈ। ਦਸੰਬਰ ਦੇ ਵਿੱਚ ਨਾਗਰਿਕਾਂ ਦੇ ਮਾਰੇ ਜਾਣ ਦੀ ਵੱਡੀ ਗਿਣਤੀ ਜਨਵਰੀ ਦੇ ਸ਼ੁਰੂ ਦੇ ਵਿੱਚ ਵੀ ਜਾਰੀ ਰਹੀ ਅਤੇ ਨਿਗਰਾਨੀ ਮਿਸ਼ਨ ਨੇ 86 ਲੋਕਾਂ ਦੇ ਮਾਰੇ ਜਾਣ ਅਤੇ 416 ਹੋਰ ਜ਼ਖਮੀ ਹੋਣ ਦੀਆਂ ਰਿਪੋਰਟਾਂ ਦੀ ਪੁਸ਼ਟੀ ਕੀਤੀ। ਹਮਲਿਆਂ ਦੀ ਤਾਜ਼ਾ ਲਹਿਰ 29 ਦਸੰਬਰ ਨੂੰ ਮਿਜ਼ਾਈਲ ਅਤੇ ਡਰੋਨ ਹਮਲਿਆਂ ਨਾਲ ਸ਼ੁਰੂ ਹੋਈ, ਜਿਸ ਨੇ ਯੂਕਰੇਨ ਦੇ ਸ਼ਹਿਰਾਂ ਅਤੇ ਕਸਬਿਆਂ ਨੂੰ ਨਿਸ਼ਾਨਾ ਬਣਾਇਆ। ਉਸ ਦਿਨ ਅਤੇ 2 ਜਨਵਰੀ ਨੂੰ ਸਭ ਤੋਂ ਵੱਧ ਵਿਆਪਕ ਹਮਲੇ ਰੂਸ ਵੱਲੋਂ ਕੀਤੇ ਗਏ ਅਤੇ ਸਭ ਤੋਂ ਵੱਧ ਨਾਗਰਿਕ ਮਾਰੇ ਗਏ। ਜ਼ਿਕਰਯੋਗ ਹੈ ਕਿ ਫਰਵਰੀ ਦੇ ਵਿੱਚ ਇਸ ਜੰਗ ਦੇ 2 ਸਾਲ ਪੂਰੇ ਹੋ ਜਾਣਗੇ। ਇਸ ਜੰਗ ਕਾਰਨ ਯੂਕਰੇਨ ਦੀ 40% ਆਬਾਦੀ ਨੂੰ ਮਨੁੱਖਤਾਵਾਦੀ ਸਹਾਇਤਾ ਦੀ ਲੋੜ ਹੈ। ਸੋਮਵਾਰ ਨੂੰ ਸੰਯੁਕਤ ਰਾਸ਼ਟਰ ਨੇ ਯੂਕਰੇਨ ਦੇ ਵਿੱਚ ਮਨੁੱਖਤਾਵਾਦੀ ਸਹਾਇਤਾ ਕਾਰਜ ਦਾ ਸਮਰਥਨ ਕਰਨ ਦੇ ਲਈ $4.2 ਮਿਲੀਅਨ ਦੀ ਇੱਕ ਅਪੀਲ ਜਾਰੀ ਕੀਤੀ ਹੈ। ਸੰਯੁਕਤ ਰਾਸ਼ਟਰ ਨੇ ਕਿਹਾ ਹੈ ਕਿ ਦੇਸ਼ ਦੇ 1 ਕਰੋੜ 46 ਲੱਖ ਲੋਕਾਂ ਨੂੰ ਮਨੁੱਖੀ ਸਹਾਇਤਾ ਦੀ ਲੋੜ ਹੈ, ਜਿਨ੍ਹਾਂ ਵਿੱਚੋਂ ਕਰੀਬ 63 ਲੱਖ ਲੋਕ ਯੂਕਰੇਨ ਛੱਡ ਕੇ ਚਲੇ ਗਏ ਨੇ। ਸੰਯੁਕਤ ਰਾਸ਼ਟਰ ਨੇ ਕਿਹਾ ਹੈ ਕਿ ਹਜ਼ਾਰਾਂ ਬੱਚੇ ਜੰਗ ਦੇ ਕਾਰਨ ਡਰੇ ਹੋਏ ਨੇ ਅਤੇ ਉਹ ਬੁਨਿਆਦੀ ਲੋੜਾਂ ਤੋਂ ਮਹਿਰੂਮ ਹਨ। ਉਹਨਾਂ ਕਿਹਾ ਹੈ ਕਿ ਘਰਾਂ, ਸਕੂਲਾਂ ਅਤੇ ਹਸਪਤਾਲਾਂ ਉੱਤੇ ਵਾਰ-ਵਾਰ ਹਮਲੇ ਹੋ ਰਹੇ ਨੇ। ਇਸ ਤੋਂ ਇਲਾਵਾ ਪਾਣੀ, ਗੈਸ ਅਤੇ ਬਿਜਲੀ ਪ੍ਰਣਾਲੀਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। President Brendan, ladies and gentlemen, I appreciate your willingness to hear answers to truly important questions. When will the war end? Is the third world war possible? Is it time to negotiate with Putin?
The full-scale war in Europe has been ongoing for nearly 2 years. Counting the time since Russia's illegal annexation of our Crimea, it's been almost 10 years. And for almost 10 years, Russia has been interfering in African countries from Sudan to Mali. One man has stolen at least 13 years of peace, replacing them with pain, and crises that impact the entire world. Putin is trying to normalize what should have ended in the 20th century: mass deportations, cities and villages razed to the ground, and the terrifying feeling that the war may never end. In fact, Putin embodies war. We all know that he is the sole reason why various wars and conflicts persist, and why all attempts to restore peace have failed, and he will not change. He will not change. We must change. We all must change to the extent that the madness that resides in this man's head or any other aggressor's head will not prevail. Putin is frank about what he wants, what he does, and who his targets are. His answer to the duration of the war is always war, without an end, and he wants in this way. ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਐਲਾਨ ਕੀਤਾ ਹੈ ਕਿ ਉਹ ਯੂਕਰੇਨ ਨੂੰ ਕਰੂਜ਼ ਮਿਜ਼ਾਈਲਾਂ ਅਤੇ ਬੰਬਾਂ ਦੀ ਸਪਲਾਈ ਕਰਨ ਦੀ ਯੋਜਨਾ ਉੱਤੇ ਕੰਮ ਕਰ ਰਹੇ ਨੇ। ਮੈਕਰੋਨ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਇਸ ਜੰਗ ਦੇ ਵਿੱਚ ਰੂਸ ਦੀ ਜਿੱਤ ਵਿਸ਼ਵ ਵਿਵਸਥਾ ਨੂੰ ਕਮਜ਼ੋਰ ਕਰੇਗੀ। ਉਹਨਾਂ ਕਿਹਾ ਹੈ ਕਿ ਅਸੀਂ ਕਿਸੇ ਵੀ ਹਾਲਤ ਵਿੱਚ ਰੂਸ ਨੂੰ ਜਿੱਤਣ ਨਹੀਂ ਦੇ ਸਕਦੇ। ਇਸ ਦੇ ਨਾਲ ਹੀ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਉਹ ਅਗਲੇ ਮਹੀਨੇ ਯੂਕਰੇਨ ਦਾ ਦੌਰਾ ਕਰਨਗੇ। ਪ੍ਰੈਸ ਕਾਨਫਰੰਸ ਦੇ ਵਿੱਚ ਮੈਕਰੋਨ ਨੇ ਘਰੇਲੂ ਅਤੇ ਅੰਤਰਰਾਸ਼ਟਰੀ ਮੁੱਦਿਆਂ ਉੱਤੇ 2 ਘੰਟਿਆਂ ਤੋਂ ਵੱਧ ਸਮੇਂ ਤੱਕ ਗੱਲ ਕੀਤੀ। ਉਹਨਾਂ ਕਿਹਾ ਹੈ ਕਿ ਫਰਾਂਸ ਯੂਕਰੇਨ ਨੂੰ ਤਕਰੀਬਨ 40 ਲੰਬੀ ਦੂਰੀ ਦੀਆਂ ਮਿਜ਼ਾਈਲਾਂ ਅਤੇ ਸੈਂਕੜੇ ਬੰਬਾਂ ਦੀ ਸਪਲਾਈ ਕਰਨ ਜਾ ਰਿਹਾ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਵਿਸ਼ਵ ਸੰਕਟ ਦੇ ਨਾਲ ਨਜਿੱਠਣ ਦੇ ਲਈ ਫਰਾਂਸ ਨੂੰ ਮਜ਼ਬੂਤ ਅਤੇ ਬਿਹਤਰ ਢੰਗ ਦੇ ਨਾਲ ਤਿਆਰ ਕਰਨ ਦੀ ਵਿਆਪਕ ਯੋਜਨਾ ਬਾਰੇ ਵੀ ਦੱਸਿਆ। ਮੈਕਰੋਨ ਨੇ ਕਿਹਾ ਕਿ ਫਰਾਂਸ ਦੇ ਕੋਲ ਵਿਸ਼ਵ ਸੰਕਟ ਦੇ ਨਾਲ ਨਜਿੱਠਣ ਦੇ ਲਈ ਸਾਰੇ ਲੋੜੀਂਦੇ ਸਰੋਤ ਮੌਜੂਦ ਹਨ। ਵਿਸ਼ਵ ਆਰਥਿਕ ਫੋਰਮ ਨੇ ਚੇਤਾਵਨੀ ਦਿੱਤੀ ਹੈ ਕਿ ਜਲਵਾਯੂ ਸੰਕਟ ਦੇ ਕਾਰਨ ਵਧੀਆਂ ਆਫਤਾਂ ਦੇ ਕਾਰਨ 2050 ਤੱਕ ਦੁਨੀਆ ਭਰ ਦੇ ਵਿੱਚ 14.5 ਮਿਲੀਅਨ ਲੋਕ ਆਪਣੀ ਜਾਨ ਗਵਾ ਸਕਦੇ ਨੇ। ਫੋਰਮ ਨੇ ਕਿਹਾ ਹੈ ਕਿ ਹੁਣ ਵਿਸ਼ਵ ਪੱਧਰ ਉੱਤੇ ਜਲਵਾਯੂ ਪਰਿਵਰਤਨ ਦੇ ਮਾੜੇ ਪ੍ਰਭਾਵਾਂ ਨੂੰ ਘਟਾਉਣ ਦੇ ਲਈ ਨਿਰਣਾਇਕ ਅਤੇ ਰਣਨੀਤਿਕ ਕਾਰਵਾਈਆਂ ਕਰਨ ਦਾ ਸਮਾਂ ਆ ਗਿਆ ਹੈ। ਮਨੁੱਖੀ ਸਿਹਤ ਉੱਤੇ ਜਲਵਾਯੂ ਪਰਿਵਰਤਨ ਦੇ ਪ੍ਰਭਾਵਾਂ ਬਾਰੇ ਓਲੀਵਰ ਵਾਈਮੈਨ ਦੇ ਸਹਿਯੋਗ ਦੇ ਨਾਲ ਤਿਆਰ ਕੀਤੀ ਗਈ ਇੱਕ ਰਿਪੋਰਟ ਵਿਸ਼ਵ ਆਰਥਿਕ ਫੋਰਮ ਦੀ ਸਾਲਾਨਾ ਮੀਟਿੰਗ ਦੇ ਵਿੱਚ ਜਾਰੀ ਕੀਤੀ ਗਈ। ਸੈਂਟਰ ਫਾਰ ਹੈਲਥ ਐਂਡ ਹੈਲਥ ਕੇਅਰ ਦੇ ਮੁਖੀ ਅਤੇ WEF ਦੀ ਕਾਰਜਕਾਰੀ ਕਮੇਟੀ ਦੇ ਮੈਂਬਰ ਸ਼ਿਆਮ ਬਿਸ਼ਨ ਨੇ ਕਿਹਾ ਹੈ ਕਿ ਜਲਵਾਯੂ ਪਰਿਵਰਤਨ ਦੇ ਗੰਭੀਰ ਨਤੀਜਿਆਂ ਨੂੰ ਦੇਖਦੇ ਹੋਏ ਇਸ ਸੰਬੰਧ ਵਿੱਚ ਨਿਰਣਾਇਕ ਵਿਸ਼ਵਵਿਆਪੀ ਕਾਰਵਾਈ ਬੇहद ਜ਼ਰੂਰੀ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਜਲਵਾਯੂ ਸੰਕਟ ਕਾਰਨ 2050 ਤੱਕ ਦੁਨੀਆ ਭਰ ਵਿੱਚ ਹੜ੍ਹਾਂ ਕਾਰਨ 85 ਲੱਖ ਲੋਕਾਂ ਦੀ ਮੌਤ ਹੋ ਸਕਦੀ ਹੈ, ਜਦਕਿ 32 ਲੱਖ ਲੋਕ ਸੋਕੇ ਕਾਰਨ ਆਪਣੀ ਜਾਨ ਗਵਾ ਸਕਦੇ ਨੇ। The topic of health impact from climate change is of global concern. This is something that we see from poor air quality, from heat, flooding and hazardous weather events. Climate change poses threats to human systems while exposing socioeconomic inequities. Not only global disease burden is growing, it's increasing quite fast, both in non-communicable as well as communicable diseases. Infectious diseases are no secret. Vector-borne diseases are growing quite rapidly. Malaria, dengue, Lyme disease and all. We have seen the news reports, so I don't need to go in detail for that, and our esteemed panelists will discuss that. But there is a lot of focus. There is a lot of attention on impact of climate change on health. We saw this in Dubai during COP28. So I think we are on a good start here.
And we need to do that. We need to take this urgent action here because if we don't do anything, we have done some study with our partners, with Oliver Wyman, where we see that if we continue the way we are, we will have about 15 million additional deaths by 2050. That's a lot of lives lost that we can do something to stop now. We have an estimate of about $12.5 trillion in economic losses from the climate impact on human health. So the climate crisis is a health crisis, fundamentally. And that actually means it is a crisis, therefore, also of our stability, our security, our economic growth, and our fundamental future as a globe. When we think about it, health is fundamental to everything that we are trying to do. But what this looks like in the communities where Seed Global Health works, which is in sub-Saharan Africa, is that a country like Zambia is now shutting down its schools because of a cholera outbreak that is from increased rainfall. Malaria is spreading in areas where it's been eradicated or removed in many of these countries. We are losing progress against our sustainable development goals. We have put billions of dollars towards those goals, and we're truly losing progress. We're now about to see the statistics of the deaths that we're seeing by 2050 is more than double what the statistics used to be. With all due respect to this WEF report, which is fantastic, we're still catching up on the data, which is the point that Cheryl is making about the urgency of getting that evidence so we can understand the problem we are truly up against. ਕਲਾਈਮੇਟ ਚੇਂਜ ਅਤੇ ਲਗਾਤਾਰ ਵੱਧ ਰਹੇ ਤਾਪਮਾਨ ਨੂੰ ਲੈ ਕੇ ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਟੇਰੇਸ ਨੇ ਵੀ ਚਿੰਤਾ ਪ੍ਰਗਟ ਕੀਤੀ। ਉਹਨਾਂ ਕਿਹਾ ਹੈ ਕਿ ਕਲਾਈਮੇਟ ਸੰਕਟ ਮਨੁੱਖਤਾ ਦੀ ਹੋਂਦ ਲਈ ਇੱਕ ਬਹੁਤ ਵੱਡਾ ਖਤਰਾ ਹੈ। COP28 ਦਾ ਜ਼ਿਕਰ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਪੈਰਿਸ ਸਮਝੌਤੇ ਦੇ ਅਨੁਸਾਰ ਧਰਤੀ ਦੇ ਔਸਤ ਤਾਪਮਾਨ ਦੇ ਵਿੱਚ ਹੋ ਰਹੇ ਵਾਧੇ ਨੂੰ ਸਦੀ ਦੇ ਅੰਤ ਤੱਕ ਉਦਯੋਗਿਕ ਇਨਕਲਾਬ ਦੇ ਸਮੇਂ ਤੋਂ ਪਹਿਲਾਂ ਦੇ ਤਾਪਮਾਨ ਤੋਂ 1.5 ਡਿਗਰੀ ਸੈਲਸੀਅਸ ਤੱਕ ਦੇ ਵਾਧੇ ਤੱਕ ਸੀਮਤ ਰੱਖਣਾ ਹੀ ਇਸ ਵਾਰ ਦੇ ਸੰਮੇਲਨ ਦਾ ਮੁੱਖ ਮਕਸਦ ਸੀ ਤਾਂ ਜੋ ਕਲਾਈਮੇਟ ਸੰਕਟ ਦੇ ਨਾਲ ਨਜਿੱਠਿਆ ਜਾ ਸਕੇ। ਉਹਨਾਂ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਸਾਲ 2023 ਮਨੁੱਖਤਾ ਦੇ ਇਤਿਹਾਸ ਦਾ ਸਭ ਤੋਂ ਗਰਮ ਸਾਲ ਸੀ। ਇਸ ਸਾਲ ਤਾਪਮਾਨ ਦੇ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਦਰਜ ਕੀਤਾ ਗਿਆ ਹੈ ਅਤੇ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਮਨੁੱਖਤਾ ਦਾ ਅੰਤ ਨੇੜੇ ਹੈ। ਜ਼ਿਕਰਯੋਗ ਹੈ ਕਿ ਸਾਲ 2023 ਦੌਰਾਨ ਧਰਤੀ ਦਾ ਔਸਤ ਤਾਪਮਾਨ 14.98 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਜਿਸ ਦੇ ਨਾਲ ਇਹ ਸਾਲ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਬਣ ਚੁੱਕਿਆ ਹੈ। ਇਸ ਤੋਂ ਪਹਿਲਾਂ ਸਾਲ 2016 ਸਭ ਤੋਂ ਗਰਮ ਸਾਲ ਸੀ ਜਿਸ ਦਾ ਰਿਕਾਰਡ 7 ਸਾਲ ਬਾਅਦ 2023 ਦੇ ਵਿੱਚ ਟੁੱਟਿਆ। ਇਸ ਵੱਧ ਰਹੇ ਤਾਪਮਾਨ ਦੇ ਕਾਰਨ ਯੂਰਪ, ਉੱਤਰੀ ਅਮਰੀਕਾ ਅਤੇ ਚੀਨ ਸਣੇ ਹੋਰ ਵੀ ਕਈ ਦੇਸ਼ਾਂ ਦੇ ਵਿੱਚ ਜਿਉਣਾ ਬਹੁਤ ਔਖਾ ਹੋ ਗਿਆ ਸੀ। ਵਿਗਿਆਨੀਆਂ ਮੁਤਾਬਕ ਇਸ ਵੱਧ ਰਹੇ ਤਾਪਮਾਨ ਦੇ ਕਾਰਨ ਅਫਰੀਕਾ ਦੇ ਕਈ ਇਲਾਕਿਆਂ ਵਿੱਚ ਸੋਕਾ ਪੈ ਰਿਹਾ ਹੈ, ਨਦੀਆਂ ਵੀ ਸੁੱਕ ਰਹੀਆਂ ਨੇ ਅਤੇ ਗਰਮੀ ਕਾਰਨ ਜੰਗਲਾਂ ਦੇ ਵਿੱਚ ਲੱਗ ਰਹੀ ਅੱਗ ਦੇ ਕਾਰਨ ਅਮਰੀਕਾ ਤੋਂ ਯੂਰਪ ਤੱਕ ਦਾ ਵਾਤਾਵਰਣ ਦੂਸ਼ਿਤ ਹੋ ਰਿਹਾ ਹੈ। I believe this crisis is the direct result of a paradox facing our world. In the face of the serious, even existential threats posed by runaway climate chaos and the runaway development of artificial intelligence without guardrails, we seem powerless to act together. As climate breakdown begins, countries remain hell-bent on raising emissions. Our planet is still heading for a scorching 3-degree increase in global temperatures. Droughts, storms, fires, and floods are pummeling countries and communities. Before traveling to the United Nations climate talks in COP28 in Dubai, I saw for myself the dramatic receding of Himalayan glaciers and the accelerated melting of the ice sheet in Antarctica. And here in Switzerland, glaciers are disappearing before our eyes. Some are gone forever, and others have lost 10% of their volume in just the past 2 years. Such rapid changes should disturb us all. 2023 went down as the hottest year on record, but it could be one of the coolest years on the future. The media has recently reported that the US fossil fuel industry has launched yet another multi-billion-dollar campaign to kneecap progress and keep the oil and gas flowing indefinitely. Let me be very clear again. The phase-out of fossil fuels is essential and inevitable. No amount of spin or scare tactics will change that. Let's hope it doesn't come
too late. But we must now act to ensure a just and equitable transition to renewable energy. At the same time, every new interaction of generative AI increases the risk of serious unintended consequences. The technology has enormous potential for sustainable development, but as the International Monetary Fund has just warned us, it is very likely it will worsen inequality in the world. And some powerful tech companies are already pursuing profits with a clear disregard for human rights, personal privacy, and social impact. This is no secret. ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੂੰ ਆਪਣੀ ਰਵਾਂਡਾ ਸ਼ਰਨ ਯੋਜਨਾ ਨੂੰ ਲੈ ਕੇ ਸੰਸਦ ਵਿੱਚ ਮੰਗਲਵਾਰ ਨੂੰ ਖੁਦ ਦੀ ਕੰਜ਼ਰਵੇਟਿਵ ਪਾਰਟੀ ਦੇ ਸੰਸਦ ਮੈਂਬਰਾਂ ਦੀ ਬਗਾਵਤ ਦਾ ਸਾਹਮਣਾ ਕਰਨਾ ਪਿਆ। ਬ੍ਰਿਟੇਨ ਦੇ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਰਵਾਂਡਾ ਭੇਜਣ ਦੀ ਸੁਨਕ ਦੀ ਯੋਜਨਾ ਨੂੰ ਲੈ ਕੇ ਕੰਜ਼ਰਵੇਟਿਵ ਪਾਰਟੀ ਦੇ ਸੀਨੀਅਰ ਸੰਸਦ ਮੈਂਬਰਾਂ ਨੇ ਬਗਾਵਤੀ ਤੇਵਰ ਦਿਖਾਏ। ਇਹ ਇੱਕ ਵਿਵਾਦਪੂਰਨ ਨੀਤੀ ਹੈ ਜਿਸ ਨੂੰ ਸੁਨਕ ਨੇ ਇਸ ਸਾਲ ਚੋਣ ਜਿੱਤਣ ਦੀ ਆਪਣੀ ਕੋਸ਼ਿਸ਼ ਤਹਿਤ ਕੇਂਦਰ ਦੇ ਵਿੱਚ ਰੱਖਿਆ ਸੀ। ਇਸ ਯੋਜਨਾ ਨੂੰ ਲਾਗੂ ਕਰਨ ਦੇ ਲਈ ਉਹਨਾਂ ਨੂੰ ਆਪਣੀ ਪਾਰਟੀ ਨੂੰ ਇਕਜੁੱਟ ਕਰਨ ਦੀ ਜ਼ਰੂਰਤ ਹੈ ਜੋ ਓਪੀਨੀਅਨ ਪੋਲ ਦੇ ਵਿੱਚ ਵਿਰੋਧੀ ਲੇਬਰ ਪਾਰਟੀ ਤੋਂ ਕਾਫੀ ਪਿੱਛੇ ਹਨ। The current bill doesn't work. And the test of whether it works is not can we get a few symbolic flights off in the months ahead with a small number of illegal migrants on them. The test is can we create the kind of sustainable deterrent that we set out to achieve. The amendments that have been brought forward in my name and that of my honourable friend, the member for Stone, seek to address the evident flaws of the bill. And they represent the last opportunity for us to get this policy right. William Cash. Mr. Chairman, we want the bill to succeed. We want it to work and we want to do what our voters want. But at present it does not. Clause 2, as it stands, does not work, and that is why I shall put my Amendment 10 to a vote, supported as it is by well over 60 members of Parliament. The Prime Minister has confirmed the general election is likely to be held in the latter half of this year. By that time, there will have, I'm afraid, been a contact between this bill and the reality of our court system. And I don't think the outcome will be a pretty one. There will have been time for it to be tested, and I fear there will have been time for it to fail. We are at the limits of the tenable when it comes to the feelings of the British public. And if the Labour Party win the general election that will be held later this year, which I freely admit the polling at the moment suggests that they will, in large part because of the frustration, frankly, that the British public feel about this issue, our court system will be overwhelmed. Our detained estate for asylum seekers will be overwhelmed. And the public's patience will be exhausted, Mr. Evans. We have marched the British public up this hill not once but twice already and failed both times. This is our third attempt. And of course the government's own estimate, as we know, is that as we stand today, the bill's best chance of success can be rated as around 50-50. ਸੰਯੁਕਤ ਰਾਸ਼ਟਰ ਦੀਆਂ ਮਨੁੱਖਤਾਵਾਦੀ ਏਜੰਸੀਆਂ ਨੇ ਗਾਜ਼ਾ ਪੱਟੀ ਵਿੱਚ ਹਿੰਸਕ ਜੰਗ ਦੇ ਕਾਰਨ ਉੱਥੇ ਫਸੇ ਲੋਕਾਂ ਨੂੰ ਮਨੁੱਖਤਾਵਾਦੀ ਰਾਹਤ ਪਹੁੰਚਾਉਣ ਦੀ ਅਪੀਲ ਨੂੰ ਇਜ਼ਰਾਈਲੀ ਪ੍ਰਸ਼ਾਸਨ ਵੱਲੋਂ ਰੱਦ ਕਰਨ ਉੱਤੇ ਆਪਣੀ ਨਿਰਾਸ਼ਾ ਜ਼ਾਹਿਰ ਕੀਤੀ ਹੈ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਟਾਰੇਸ ਨੇ ਚੇਤਾਵਨੀ ਦਿੱਤੀ ਹੈ ਕਿ ਗਾਜ਼ਾ ਵਿੱਚ ਆਮ ਫਲਸਤੀਨੀਆਂ ਨੂੰ ਭੁੱਖਮਰੀ ਦਾ ਖਤਰਾ ਹੈ। 7 ਅਕਤੂਬਰ ਨੂੰ ਦੱਖਣੀ ਇਜ਼ਰਾਈਲ ਦੇ ਵਿੱਚ ਹਮਾਸ ਦੇ ਹਮਲਿਆਂ ਤੋਂ ਬਾਅਦ ਗਾਜ਼ਾ ਉੱਤੇ ਇਜ਼ਰਾਈਲ ਵੱਲੋਂ ਸ਼ੁਰੂ ਕੀਤੇ ਗਏ ਹਮਲਿਆਂ ਨੂੰ 102 ਦਿਨ ਹੋ ਚੁੱਕੇ ਨੇ ਅਤੇ ਲੱਖਾਂ ਲੋਕ ਗੰਭੀਰ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਮਨੁੱਖੀ ਮਾਮਲਿਆਂ ਦੇ ਤਾਲਮੇਲ ਦੇ ਲਈ ਸੰਯੁਕਤ ਰਾਸ਼ਟਰ ਦੇ ਦਫ਼ਤਰ ਦੇ ਅਨੁਸਾਰ ਜਨਵਰੀ ਦੇ ਪਹਿਲੇ 2 ਹਫ਼ਤਿਆਂ ਦੇ ਵਿੱਚ ਗਾਜ਼ਾ ਤੋਂ ਪਾਰ ਉੱਤਰੀ ਖੇਤਰਾਂ ਵਿੱਚ ਲੋਕਾਂ ਤੱਕ ਭੋਜਨ, ਦਵਾਈ, ਪਾਣੀ ਅਤੇ ਹੋਰ ਜੀਵਨ ਰੱਖਿਅਕ ਸਪਲਾਈ ਪਹੁੰਚਾਉਣ ਦੀਆਂ 29 ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਸਿਰਫ 7 ਵਾਰ ਯਾਨੀ ਕਿ 24% ਸਕੀਮਾਂ ਨੂੰ ਹੀ ਪੂਰਾ ਕੀਤਾ ਜਾ ਸਕਿਆ ਹੈ। ਸੰਯੁਕਤ ਰਾਸ਼ਟਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਆਪਣੀ ਇੱਕ ਵੀਡੀਓ ਵਿੱਚ ਕਿਹਾ ਹੈ ਕਿ ਕੁਝ ਲੋਕਾਂ ਨੂੰ ਲੰਮੇ ਸਮੇਂ ਤੋਂ ਖਾਣ ਦੇ ਲਈ ਭੋਜਨ ਨਹੀਂ ਮਿਲ ਰਿਹਾ, ਬੱਚਿਆਂ ਕੋਲ ਸਰਦੀਆਂ ਦੇ ਕੱਪੜੇ ਨਹੀਂ ਹਨ, ਇੱਥੋਂ ਤੱਕ ਕਿ ਡਾਕਟਰੀ ਦੇਖਭਾਲ ਵੀ ਨਹੀਂ ਹੈ। ਉਹਨਾਂ ਕਿਹਾ ਹੈ ਕਿ ਲੋੜਾਂ ਦਾ ਪੈਮਾਨਾ ਬਹੁਤ ਵੱਡਾ ਹੈ।
ਸੰਯੁਕਤ ਰਾਸ਼ਟਰ ਏਜੰਸੀ ਦਾ ਕਹਿਣਾ ਹੈ ਕਿ ਇਜ਼ਰਾਈਲ ਵੱਲੋਂ ਖਾਰਜ ਕੀਤੀਆਂ ਗਈਆਂ ਜ਼ਿਆਦਾਤਰ ਮਨੁੱਖਤਾਵਾਦੀ ਸਹਾਇਤਾ ਬੇਨਤੀਆਂ ਬਾਲਣ ਅਤੇ ਦਵਾਈਆਂ ਸਮੇਤ ਗਾਜ਼ਾ ਦੇ ਉੱਤਰੀ ਖੇਤਰਾਂ ਲਈ ਸਨ। ਪਾਣੀ, ਸਵੱਛਤਾ ਅਤੇ ਸਫਾਈ ਤੱਕ ਪਹੁੰਚ ਦੀ ਘਾਟ ਕਾਰਨ ਸਿਹਤ ਅਤੇ ਵਾਤਾਵਰਣ ਨੂੰ ਖਤਰੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ 6 ਅਧੂਰੇ ਤੌਰ ਉੱਤੇ ਸੰਚਾਲਿਤ ਹਸਪਤਾਲਾਂ ਦੇ ਵਿੱਚ ਦਵਾਈਆਂ ਦੀ ਘਾਟ ਕਾਰਨ ਇਲਾਜ ਵਿੱਚ ਰੁਕਾਵਟ ਆ ਰਹੀ ਹੈ। ਇਜ਼ਰਾਈਲੀ ਫੌਜ ਗਾਜ਼ਾ ਪੱਟੀ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਵਾਈ, ਜ਼ਮੀਨੀ ਅਤੇ ਸਮੁੰਦਰੀ ਬੰਬਾਰੀ ਅਤੇ ਜ਼ਮੀਨੀ ਕਾਰਵਾਈਆਂ ਕਰ ਰਹੀ ਹੈ। ਇਸ ਦੌਰਾਨ ਵਿਸ਼ਵ ਸਿਹਤ ਸੰਗਠਨ ਨੇ ਕਿਹਾ ਹੈ ਕਿ ਦੱਖਣੀ ਸ਼ਹਿਰ ਖਾਨ ਯੂਨਿਸ ਦੇ ਨਾਸਰ ਮੈਡੀਕਲ ਕੰਪਲੈਕਸ ਦੇ ਵਿੱਚ ਵੱਡੀ ਗਿਣਤੀ ਅੰਦਰ ਜ਼ਖਮੀਆਂ ਨੂੰ ਲਿਆਂਦਾ ਜਾ ਰਿਹਾ ਹੈ। ਹਸਪਤਾਲ ਦੇ ਵਿੱਚ ਇਸ ਵੇਲੇ 700 ਮਰੀਜ਼ ਹਨ, ਜੋ ਕਿ ਇਸ ਦੀ ਮੌਜੂਦਾ ਸਮਰੱਥਾ ਤੋਂ 2 ਗੁਣਾ ਜ਼ਿਆਦਾ ਨੇ। ਇੰਟੈਂਸਿਵ ਕੇਅਰ ਯੂਨਿਟਾਂ ਅਤੇ ਝੁਲਸਣ ਵਾਲੇ ਮਰੀਜ਼ਾਂ ਦੀ ਸੇਵਾ ਕਰਨ ਲਈ ਸਿਹਤ ਕਰਮਚਾਰੀਆਂ ਦੀ ਵੱਡੀ ਘਾਟ ਹੈ। ਇਸ ਤੋਂ ਪਹਿਲਾਂ ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਟਾਰੇਸ ਨੇ ਸੋਮਵਾਰ ਸ਼ਾਮ ਨੂੰ ਸਾਰੀਆਂ ਧਿਰਾਂ ਨੂੰ ਜੰਗਬੰਦੀ ਦੀ ਅਪੀਲ ਜਾਰੀ ਕੀਤੀ ਸੀ। ਬਿਊਰੋ ਰਿਪੋਰਟ। Turning to Gaza, our humanitarian colleagues are telling us that since the escalation of hostilities, aid missions have reported 2 instances where convoy members were briefly detained by Israeli forces, as well as 2 instances of attacks on convoys. Additionally, the reluctance by the Israeli authorities to open up main supply routes and facilitate timely crossing through Israeli military control checkpoint has exposed humanitarian actors to increased risks. Furthermore, the capacity of humanitarian agencies to operate safely and effectively remains heavily compromised by restrictions applied by the Israeli authorities on the import of critical humanitarian equipment. As of yesterday, only one of the 3 water pipelines from Israel was functioning. The Middle Area water pipeline with a production capacity of nearly 17,000 cubic meters of water per day urgently needs repairs. Our partners are working in water, hygiene and sanitation have estimated that this could take up to 4 weeks with sustained access and the necessary supplies. Also yesterday, the WHO said the Nasser Medical Complex is caring for 700 patients, which is double its normal capacity. This requires patients to receive treatment on the floor of the hospital. Some patients. The hospital continues to receive a high volume of trauma and burn cases, while the intensive care unit and burn unit are severely understaffed, which is obviously having a very negative impact on treatment, which is often urgently needed. ਉੱਤਰੀ ਕੋਰੀਆ ਦੇ ਨੇਤਾ ਕਿਮ ਜੋਂਗ ਉਨ ਨੇ ਕਿਹਾ ਹੈ ਕਿ ਉਹਨਾਂ ਦਾ ਦੇਸ਼ ਹੁਣ ਦੱਖਣੀ ਕੋਰੀਆ ਦੇ ਨਾਲ ਸੁਲਹ ਸਫਾਈ ਦੀ ਕੋਸ਼ਿਸ਼ ਨਹੀਂ ਕਰੇਗਾ ਅਤੇ ਉਹਨਾਂ ਨੇ ਦੋਵਾਂ ਦੇਸ਼ਾਂ ਵਿਚਾਲੇ ਸਾਂਝੇ ਰਾਸ਼ਟਰ ਦੇ ਵਿਚਾਰ ਨੂੰ ਖਤਮ ਕਰਨ ਲਈ ਉੱਤਰੀ ਕੋਰੀਆ ਦੇ ਸੰਵਿਧਾਨ ਨੂੰ ਮੁੜ ਲਿਖੇ ਜਾਣ ਦੀ ਅਪੀਲ ਕੀਤੀ। ਦੋਵੇਂ ਕੋਰੀਆਈ ਦੇਸ਼ਾਂ ਦੇ ਵੱਲੋਂ ਰਾਸ਼ਟਰੀ ਏਕਤਾ ਦੀ ਸਾਂਝੀ ਭਾਵਨਾ ਉੱਤੇ ਆਧਾਰਿਤ ਏਕਤਾ ਦੇ ਲਈ ਦਹਾਕਿਆਂ ਪੁਰਾਣੀਆਂ ਕੋਸ਼ਿਸ਼ਾਂ ਨੂੰ ਖਤਮ ਕਰਨ ਲਈ ਇਹ ਇਤਿਹਾਸਿਕ ਕਦਮ ਇਲਾਕੇ ਵਿੱਚ ਵਾਧੇ ਤਣਾਅ ਵਿਚਾਲੇ ਉਠਾਇਆ ਗਿਆ ਹੈ। ਉੱਤਰੀ ਕੋਰੀਆ ਦੀ ਅਧਿਕਾਰਤ ਕੋਰੀਅਨ ਸੈਂਟਰਲ ਨਿਊਜ਼ ਏਜੰਸੀ ਮੁਤਾਬਕ ਉੱਤਰੀ ਕੋਰੀਆ ਨੇ ਦੱਖਣੀ ਕੋਰੀਆ ਦੇ ਨਾਲ ਸੰਬੰਧ ਬਣਾਈ ਰੱਖਣ ਨਾਲ ਜੁੜੇ ਅਹਿਮ ਸਰਕਾਰੀ ਸੰਗਠਨਾਂ ਨੂੰ ਵੀ ਖਤਮ ਕਰ ਦਿੱਤਾ ਹੈ। ਦੱਖਣੀ ਕੋਰੀਆ ਦੇ ਨਾਲ ਗੱਲਬਾਤ ਅਤੇ ਸਹਿਯੋਗ ਦੇ ਨਾਲ ਜੁੜੀਆਂ ਏਜੰਸੀਆਂ ਨੂੰ ਖਤਮ ਕਰਨ ਦਾ ਫੈਸਲਾ ਸੋਮਵਾਰ ਨੂੰ ਦੇਸ਼ ਦੀ ਸੰਸਦ ਦੀ ਇੱਕ ਬੈਠਕ ਵਿੱਚ ਲਿਆ ਗਿਆ। ਸੁਪਰੀਮ ਪੀਪਲਜ਼ ਅਸੈਂਬਲੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਦੋਵਾਂ ਕੋਰੀਆਈ ਦੇਸ਼ਾਂ ਵਿਚਾਲੇ ਹੁਣ ਗੰਭੀਰ ਟਕਰਾਅ ਹੈ ਅਤੇ ਉੱਤਰੀ ਕੋਰੀਆ ਦੇ ਲਈ ਦੱਖਣੀ ਕੋਰੀਆ ਨੂੰ ਕੂਟਨੀਤੀ ਵਿੱਚ ਭਾਈਵਾਲ ਮੰਨਣਾ ਵੱਡੀ ਗਲਤੀ ਹੋਵੇਗੀ। ਅਸੈਂਬਲੀ ਨੇ ਕਿਹਾ ਹੈ ਕਿ ਉੱਤਰੀ ਅਤੇ ਦੱਖਣੀ ਕੋਰੀਆ ਗੱਲਬਾਤ ਅਤੇ ਸਹਿਯੋਗ ਦੇ ਲਈ ਸਥਾਪਿਤ ਕੀਤੀ ਗਈ ਦੇਸ਼ ਦੀ ਪੀਸਫੁਲ ਰੀਯੂਨੀਫਿਕੇਸ਼ਨ ਕਮੇਟੀ, ਰਾਸ਼ਟਰੀ ਆਰਥਿਕ ਸਹਿਯੋਗ ਬਿਊਰੋ ਅਤੇ ਅੰਤਰਰਾਸ਼ਟਰੀ ਸੈਰ ਸਪਾਟਾ ਪ੍ਰਸ਼ਾਸਨ ਨੂੰ ਰੱਦ ਕੀਤਾ ਜਾਂਦਾ ਹੈ। KCNA ਨੇ ਕਿਹਾ ਹੈ ਕਿ ਸੰਸਦ ਵਿੱਚ ਦਿੱਤੇ ਇੱਕ ਭਾਸ਼ਣ ਦੇ ਵਿੱਚ ਕਿਮ ਨੇ ਦੱਖਣੀ ਕੋਰੀਆ ਅਤੇ ਅਮਰੀਕਾ ਦੇ ਸਾਂਝੇ ਫੌਜੀ ਅਭਿਆਸਾਂ, ਅਮਰੀਕਾ ਦੀਆਂ ਰਣਨੀਤਿਕ ਫੌਜੀ ਜਾਇਦਾਦਾਂ ਦੀ ਤਾਇਨਾਤੀ ਅਤੇ ਜਾਪਾਨ ਦੇ ਨਾਲ ਉਹਨਾਂ ਦੇ ਤਿਕੋਣੇ ਸੁਰੱਖਿਆ ਸਹਿਯੋਗ ਦਾ ਹਵਾਲਾ ਦਿੰਦੇ ਹੋਏ ਉਹਨਾਂ ਉੱਤੇ ਇਲਾਕੇ ਵਿੱਚ ਤਣਾਅ ਵਧਾਉਣ ਦਾ ਦੋਸ਼ ਲਾਇਆ। ਕਿਮ ਨੇ ਕਿਹਾ ਹੈ ਕਿ ਉੱਤਰੀ ਕੋਰੀਆ ਦੇ ਲਈ ਦੱਖਣੀ ਕੋਰੀਆ ਦੇ ਨਾਲ ਸੁਲਹ ਸਫਾਈ ਫੁੱਲ ਰੀਯੂਨੀਫਿਕੇਸ਼ਨ ਉੱਤੇ ਗੱਲਬਾਤ ਕਰਨਾ ਅਸੰਭਵ ਹੋ ਗਿਆ ਹੈ। ਉਸਨੇ ਸੰਸਦ ਨੂੰ ਦੱਖਣੀ ਕੋਰੀਆ ਨੂੰ ਉੱਤਰੀ ਕੋਰੀਆ ਦਾ ਪ੍ਰਮੁੱਖ ਅਤੇ ਅਟੁੱਟ ਪ੍ਰਮੁੱਖ ਦੁਸ਼ਮਣ ਵਜੋਂ ਪਰਿਭਾਸ਼ਿਤ ਕਰਨ ਦੇ ਲਈ ਦੇਸ਼ ਦੇ ਸੰਵਿਧਾਨ ਨੂੰ ਦੁਬਾਰਾ ਲਿਖਣ ਲਈ ਕਿਹਾ।
ਕਿਮ ਨੇ ਸਰਹੱਦ ਪਾਰ ਰੇਲਵੇ ਲਾਈਨ ਨੂੰ ਕੱਟਣ ਅਤੇ ਪਿਓਂਗਯਾਂਗ ਦੇ ਵਿੱਚ ਉਹ ਯਾਦਗਾਰ ਤੋੜਨ ਲਈ ਕਿਹਾ ਜੋ ਪੁਨਰ ਮਿਲਣ ਦੇ ਸਨਮਾਨ ਦੇ ਲਈ ਬਣਾਈ ਗਈ ਹੈ। ਬਿਊਰੋ ਰਿਪੋਰਟ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੁਹਾਨੂੰ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।